ਸਟੇਟ ਆਫ ਐਮਰਜੈਂਸੀ ਐਲਾਨੇ ਜਾਣ ਅਤੇ ਸਟੇ ਐਟ ਹੋਮ ਆਰਡਰ ਲਾਗੂ ਕਰਨ ਤੋਂ ਇੱਕ ਹਫ਼ਤਾ ਬਾਅਦ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਲੋਕਾਂ ਨੂੰ ਤੀਜੀ ਵੇਵ ਦੇ ਦੌਰਾਨ ਪ੍ਰੋਵਿੰਸ ਦੇ ਅੰਦਰ ਅਤੇ ਬਾਹਰ ਟਰੈਵਲ ਨਾ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਹੋਰਨਾਂ ਕੈਨੇਡੀਅਨ ਪ੍ਰੀਮੀਅਰਸ ਦੇ ਨਾਲ ਨਿਊਜ਼ ਕਾਨਫਰੰਸ ਦੇ ਦੌਰਾਨ ਫੋਰਡ ਨੇ ਆਖਿਆ ਕਿ ਮਹਾਮਾਰੀ ਕਾਰਨ ਹਾਲਾਤ ਵੱਧ ਤੋਂ ਬੱਤਰ ਹੋ ਰਹੇ ਹਨ। ਉਹਨਾਂ ਆਖਿਆ ਕਿ ਹੁਣ ਪ੍ਰੋਵਿੰਸਸ ਦੇ ਦਰਮਿਆਨ ਟਰੈਵਲ ਕਰਨ ਦਾ ਸਮਾਂ ਨਹੀਂ ਹੈ। ਫੋਰਡ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਕਿਬੈਕ ਵੱਲੋਂ ਕੈਨੇਡਾ ਵਿੱਚ ਕੋਵਿਡ-19 ਦੇ ਵੱਧ ਰਹੇ ਮਾਮਲਿਆਂ ਦੇ ਮੱਦੇਨਜ਼ਰ ਪਾਬੰਦੀ ਵਧਾਉਣ ਤੇ ਸਰਹੱਦਾਂ ਉੱਤੇ ਸਖਤੀ ਕਰਨ ਦੀ ਸਲਾਹ ਦਿੱਤੀ ਗਈ। ਇਸ ਸਮੇਂ ਸਾਰਿਆਂ ਨੂੰ ਵੇਰੀਐਂਟਸ ਆਫ ਕੰਸਰਨ ਨੂੰ ਲੈ ਕੇ ਚਿੰਤਾ ਹੋ ਰਹੀ ਹੈ। ਅਤੇ ਦੱਸਣਾ ਬਣਦਾ ਹੈ ਕਿ ਵਾਇਰਸ ਨੂੰ ਅੱਗੇ ਫੈਲਣ ਤੋਂ ਰੋਕਣ ਲਈ ਛੁੱਟੀਆਂ ਅਤੇ ਗੈਰ ਜ਼ਰੂਰੀ ਟ੍ਰਿਪਸ ਦੇ ਲਈ ਕੈਨੇਡਾ ਅਮਰੀਕਾ ਬਾਰਡਰ ਮਾਰਚ 2020 ਤੋਂ ਹੀ ਬੰਦ ਹੈ। ਇਸ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ ਵਿੱਚ ਯਾਤਰੀ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ 에ਅਰਪੋਰਟ ਉੱਤੇ ਆ ਜਾ ਰਹੇ ਹਨ। ਅੱਜ ਦੇ ਦਿਨ ਕਈ ਯਾਤਰੀਆਂ ਨੇ ਕੈਨੇਡਾ ਪਹੁੰਚਣਾ ਅਤੇ ਕਈਆਂ ਨੇ ਇੱਥੋਂ ਕਿਤੇ ਹੋਰ ਜਾਣਾ ਹੈ। ਫੋਰਡ ਨੇ ਖੁਦ ਨੂੰ ਇਨ੍ਹਾਂ ਟਰੈਵਲ ਪਾਬੰਦੀਆਂ ਤੋਂ ਵੀ ਛੋਟ ਦਿੱਤੀ ਹੈ। ਉਹਨਾਂ ਆਖਿਆ ਕਿ ਜੇ ਜੋ ਬਾਈਡਨ ਪ੍ਰਸ਼ਾਸਨ ਵੱਲੋਂ ਕੈਨੇਡਾ ਨੂੰ ਵਾਧੂ ਡੋਜ਼ਸ ਦੇਣੀਆਂ ਹੋਣਗੀਆਂ ਤਾਂ ਉਹ ਡੋਜ਼ਸ ਕੈਨੇਡਾ ਲਿਆਉਣ ਦੇ ਲਈ ਉਹਨਾਂ ਨੂੰ ਜਾਣਾ ਪੈ ਸਕਦਾ ਹੈ। ਕੋਵਿਡ-19 ਕੇਸਾਂ ਵਿੱਚ ਰਿਕਾਰਡ ਵਾਧਾ ਹੋਣ ਅਤੇ ਪ੍ਰੋਵਿੰਸ ਦੀ ਵੈਕਸੀਨ ਦੀ ਵੰਡ ਨੂੰ ਲੈ ਕੇ ਉੱਠ ਰਹੇ ਸਵਾਲਾਂ ਦੇ ਦਰਮਿਆਨ ਹੁਣ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਅਤੇ ਵਿਰੋਧੀ ਧਿਰ ਐਨਡੀਪੀ ਦੀ ਆਗੂ ਐਂਡਰੀਆ ਔਰਵਰਥ ਦੇ ਵਿਚਾਲੇ ਸ਼ਬਦੀ ਜੰਗ ਸ਼ੁਰੂ ਹੋ ਗਈ ਹੈ। ਵੀਰਵਾਰ ਨੂੰ ਕੁਈਨਸ ਪਾਰਕ ਵਿਖੇ ਔਰਵਰਥ ਨੇ ਆਖਿਆ ਕਿ ਮਾਹਿਰਾਂ ਵੱਲੋਂ ਫਰਵਰੀ ਵਿੱਚ ਹੀ ਇਹ ਚੇਤਾਵਨੀ ਦੇ ਦਿੱਤੀ ਗਈ ਸੀ ਕਿ ਅਸੀਂ ਮੁੜ ਕੇ ਉੱਥੇ ਹੀ ਪਹੁੰਚਾਂਗੇ ਜਿੱਥੇ ਹੁਣ ਹਾਂ। ਇਸ ਤਰ੍ਹਾਂ ਦੀ ਔਰਵਰਥ ਦੀ ਟਿੱਪਣੀ ਦਾ ਜਵਾਬ ਦਿੰਦਿਆਂ ਫੋਰਡ ਨੇ ਕਿਹਾ ਕਿ ਔਰਵਰਥ ਦਾ ਇਸ ਤਰ੍ਹਾਂ ਦਾ ਬਿਆਨ ਤਰਾਸਦਿਕ ਹੈ। ਉਹਨਾਂ ਆਖਿਆ ਕਿ ਇਸ ਤਰ੍ਹਾਂ ਦੀਆਂ ਨਕਾਰਾਤਮਕ ਟਿੱਪਣੀਆਂ ਉਹ ਸ਼ਖਸ ਕਰ ਰਿਹਾ ਜਿਹੜਾ ਇਸ ਸਾਰੇ ਹਾਲਾਤ ਵਿੱਚ ਹੱਥ ਉੱਤੇ ਹੱਥ ਧਰ ਕੇ ਬੈਠਿਆ ਅਤੇ ਉਸਨੇ ਨੁਕਤਾਚੀਨੀ ਕਰਨ ਤੋਂ ਇਲਾਵਾ ਕੁਝ ਹੋਰ ਨਹੀਂ ਕੀਤਾ। ਫੋਰਡ ਨੇ ਆਖਿਆ ਕਿ ਪਿਛਲੇ ਕਈ ਦਿਨਾਂ ਤੋਂ ਵਿਰੋਧੀ ਧਿਰਾਂ ਹਾਈ ਰਿਸਕ ਏਰੀਆਜ਼ ਨੂੰ ਵੈਕਸੀਨੇਟ ਕਰਨ ਦੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਬਾਰੇ ਗਲਤ ਜਾਣਕਾਰੀ ਲੋਕਾਂ ਤੱਕ ਪਹੁੰਚਾ ਰਹੀਆਂ ਹਨ। ਇੱਥੇ ਹੀ ਬਸ ਨਹੀਂ, ਵਿਰੋਧੀ ਧਿਰ ਵੱਲੋਂ ਇਸ ਮਾਮਲੇ ਨੂੰ ਵੱਖਰੀ ਕਿਸਮ ਦੀ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ। ਮੰਗਲਵਾਰ ਨੂੰ ਓਨਟਾਰੀਓ ਵੱਲੋਂ ਵੈਕਸੀਨ ਨੂੰ ਹੌਟਸਪੌਟਸ ਵਾਲੇ ਰੀਜਨ ਵਿੱਚ ਵੈਕਸੀਨ ਪਹੁੰਚਾਉਣ ਦਾ ਐਲਾਨ ਕੀਤਾ। ਇਸ ਡਰਾਈਵ ਦੇ ਤਹਿਤ 114 ਉੱਚ ਪ੍ਰਭਾਵਿਤ ਇਲਾਕਿਆਂ ਵਿੱਚ ਪੋਸਟਲ ਕੋਡ ਦੇ ਮੁਤਾਬਿਕ ਮਾਸ ਕਮਿਊਨੀਕੇਸ਼ਨ ਕਲੀਨਿਕਸ, ਮੋਬਾਈਲ ਟੀਮਸ ਅਤੇ ਪੌਪ-ਅਪ ਕਲੀਨਿਕਸ ਰਾਹੀਂ ਮਾਸ ਇਮਿਊਨਾਈਜ਼ੇਸ਼ਨ ਕੀਤੀ ਜਾਵੇਗੀ। ਇਹਨਾਂ ਹੌਟਸਪੌਟਸ ਵਿੱਚ 18 ਅਤੇ ਇਸ ਤੋਂ ਵੱਧ ਉਮਰ ਦੇ ਲੋਕ ਵੀ ਮੋਬਾਈਲ ਐਪਸ ਅਤੇ ਪੌਪ-ਅਪ ਕਲੀਨਿਕਸ ਰਾਹੀਂ ਵੈਕਸੀਨੇਸ਼ਨ ਕਰਨ ਦੇ ਯੋਗ ਹੋਣਗੇ। ਇਸ ਦੌਰਾਨ ਔਰਵਰਥ ਨੇ ਫੋਰਡ ਤੋਂ ਸਵਾਲ ਕੀਤਾ ਕਿ ਕੱਲ ਸਕਾਰਬਰੋ ਦੇ ਲਈ ਵੈਕਸੀਨ ਅਪਾਇੰਟਮੈਂਟ ਰੱਦ ਕਿਉਂ ਹੋਈਆਂ ਤਾਂ ਇਸ ਉੱਤੇ ਫੋਰਡ ਨੇ ਆਖਿਆ ਕਿ ਉਹ ਸਪਲਾਈ ਦਾ ਮੁੱਦਾ ਸੀ। ਫੋਰਡ ਨੇ ਆਪਣੀ ਸਰਕਾਰ ਦੇ ਵੈਕਸੀਨ ਵੰਡ ਪਲਾਨ ਨੂੰ ਸਹੀ ਦੱਸਿਆ। ਉਹਨਾਂ ਆਖਿਆ ਕਿ ਵਿਰੋਧੀ ਧਿਰਾਂ ਨੂੰ ਇਸ ਮਾਮਲੇ ਨੂੰ ਸਿਆਸੀ ਰੰਗ ਨਹੀਂ ਦੇਣਾ ਚਾਹੀਦਾ। ਪ੍ਰੋਵਿੰਸ ਵੱਲੋਂ ਲਗਾਈਆਂ ਗਈਆਂ ਪਾਬੰਦੀਆਂ ਦੇ ਸਬੰਧ ਵਿੱਚ ਫੋਰਡ ਵੱਲੋਂ ਕੈਬਨਿਟ ਦੇ ਨਾਲ ਮੁਲਾਕਾਤ ਕੀਤੀ ਗਈ। What the heck is going on with the government? Why can't they get their act together and protect the people of this province from COVID-19? Because that's their job. Premier? Through you, Mr. Speaker, the Leader of the Opposition can get up and shout up and down and scream and do cartwheels. That's fine. The bottom line is, Leader of the Opposition doesn't understand the process, doesn't have a clue about the process, how it's been working. Again, God bless the people of Scarborough, we're going to get them vaccines. There's 3 million appointments been booked. We don't have the vaccines for 3 million people. It is simple as that. As soon as we get the vaccines, we'll be able to distribute it. We'll be able to get it out to the pharmacies with the AstraZeneca and the primary care. We'll be able to get the Moderna and the Pfizer out to the public health units. That will distribute it to the hospitals. It's not their fault because they have 10,000 additional appointments, didn't have the vaccines. There's only one government that's responsible for the supply of the vaccines. It's not the province, it's not the municipality, it's the federal government. We need the supply of the vaccines. Simple as that. The final supplementary. Well, I have news for the Premier. There's a distribution issue here in the province of Ontario, and that's his responsibility. But look, the Premier was warned back in February. It is really clear. The warnings came from the experts back in February that we were going to end up exactly where we are now. We have over 650 patients now in the ICU, Speaker, and these aren't just numbers. These are people that are literally fighting for their lives, fighting to breathe, fighting this virus in ICUs. And, of course, places like Scarborough are ground zero, where they're literally airlifting people to Ottawa to try to give them the care that they need.
People were failed by this Premier. He failed the people of Scarborough. So my question is, when is this government, when is this Premier going to stop making excuses, stop blaming everybody else, and start protecting those frontline essential workers, those frontline workers in Scarborough? Premier. To you, Mr. Speaker, when the Leader of the Opposition is talking this way, she does a disservice to the public. She does a disservice to our health partners, to the public health units that have been working their back off day in and day out. As the Leader of the Opposition sits there and throws barbs at everyone, when she hasn't even been involved from day one, has done zero, nothing at all to support the system, nothing to help out. As people up in Hamilton are struggling, what has the Leader of the Opposition done? Nothing. We're going to continue to focus on making sure that we get the vaccines. Part one of our plan is to limit mobility to get the ICUs down with the people of this province. Response? Part two is we are going into high-priority neighbourhoods. We are going to high-priority companies within those neighbourhoods. As we speak right now, it's happening. We saw it happen over the last 4 or 5 days. We're getting the job done. ਅਲਬਰਟਾ ਦੇ ਸਿਹਤ ਵਿਭਾਗ ਦੇ ਮੁੱਖ ਮੈਡੀਕਲ ਆਫੀਸਰ ਡਾਕਟਰ ਡੀਨਾ ਹੰਸ਼ਾ ਨੇ ਇੱਕ ਖਬਰ ਜਾਰੀ ਕਰਦਿਆਂ ਕਿਹਾ ਕਿ ਸੂਬੇ ਵਿੱਚ 10 ਲੱਖ ਟੀਕਾ ਖੁਰਾਕਾਂ ਲਗਾਈਆਂ ਜਾ ਚੁੱਕੀਆਂ ਨੇ। ਉਹਨਾਂ ਆਖਿਆ ਕਿ ਮੈਂ ਉਹਨਾਂ ਸਾਰੇ ਅਲਬਰਟਨਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਹੁਣ ਤੱਕ ਆਪਣੀ ਵੈਕਸੀਨ ਹਾਸਲ ਕਰਨ ਦੇ ਲਈ ਸਾਈਨ ਅਪ ਕੀਤਾ ਤੇ ਨਾਲ ਹੀ ਉਹਨਾਂ ਦਾ ਵੀ ਜੋ ਧੀਰਜ ਦੇ ਨਾਲ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਨ। ਉਹਨਾਂ ਨਾਗਰਿਕਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਤੱਕ ਸਾਰੇ ਅਲਬਰਟਨਸ ਨੂੰ ਟੀਕਾ ਨਹੀਂ ਲੱਗ ਜਾਂਦਾ ਉਦੋਂ ਤੱਕ ਜਨਤਕ ਸਿਹਤ ਗਾਈਡਲਾਈਨਸ ਦੀ ਪਾਲਣਾ ਕਰਦੇ ਰਹੋ, ਜਿਸ ਵਿੱਚ ਮਾਸਕ, ਸਮਾਜਿਕ ਦੂਰੀ, ਘਰ ਵਿੱਚ ਰਹਿਣਾ, ਸੈਨੀਟਾਈਜ਼ਰ, ਸਾਬਣ ਨਾਲ ਹੱਥ ਵਾਰ-ਵਾਰ ਧੋਣਾ ਆਦਿ ਸ਼ਾਮਿਲ ਹਨ। ਉਹਨਾਂ ਦੱਸਿਆ ਕਿ ਹੁਣ ਤੱਕ 10,04,123 ਟੀਕਿਆਂ ਦੀਆਂ ਖੁਰਾਕਾਂ ਦਾ ਪ੍ਰਬੰਧ ਕੀਤਾ ਜਾ ਚੁੱਕਿਆ ਹੈ, ਜਿਸ ਦਾ ਮਤਲਬ ਹੈ ਕਿ ਅਲਬਰਟਾ ਦੀ ਕੁੱਲ ਆਬਾਦੀ ਦਾ 18.1% ਲੋਕਾਂ ਨੂੰ ਕੋਵਿਡ-19 ਤੋਂ ਸੁਰੱਖਿਆ ਮਿਲੀ ਹੈ। ਹੁਣ ਤੱਕ 1,94,012 ਅਲਬਰਟਨਸ ਨੂੰ 2 ਖੁਰਾਕਾਂ ਦੇ ਨਾਲ ਪੂਰੀ ਤਰ੍ਹਾਂ ਟੀਕਾਕਰਨ ਕੀਤਾ ਜਾ ਚੁੱਕਿਆ ਹੈ। 1300 ਤੋਂ ਵੱਧ ਫਾਰਮੇਸੀ ਅਤੇ 103 ਟੀਕਾਕਰਨ ਸਾਈਟਸ ਹੁਣ ਤੱਕ ਟੀਕਾ ਲਗਵਾਉਣ ਦੀ ਸੁਵਿਧਾ ਦੇ ਰਹੀਆਂ ਨੇ। ਸੂਬੇ ਵਿੱਚ ਹਫ਼ਤੇ ਵਿੱਚ 3 ਲੱਖ ਤੋਂ ਵੱਧ ਖੁਰਾਕ ਵੰਡਣ ਦਾ ਟੀਚਾ ਰੱਖਿਆ ਗਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਸ਼ੱਕੀ ਕੋਕੇਨ ਦੇ 64 ਇੱਟਾਂ ਜਿਹੇ ਪੈਕ ਕੀਤੇ ਹੋਏ ਪੈਕੇਜ ਜ਼ਬਤ ਕੀਤੇ ਗਏ। ਮਾਮਲਾ 18 ਮਾਰਚ ਦਾ ਦੱਸਿਆ ਗਿਆ। ਇਹ ਜ਼ਬਤੀ ਪੈਸੀਫਿਕ ਹਾਈਵੇ ਡਿਸਟ੍ਰਿਕਟ ਦੇ ਵਿੱਚ ਹੋਈ ਹੈ। ਕੈਨੇਡਾ ਵਿੱਚ ਇੱਕ ਕਮਰਸ਼ੀਅਲ ਡਰਾਈਵਰ ਦਾਖਲ ਹੋਇਆ ਸੀ ਤੇ ਇਹ ਟਰੈਕਟਰ ਟ੍ਰੇਲਰ ਤੇ ਪਰਸਨਲ ਕੇਅਰ ਨਾਲ ਸੰਬੰਧਿਤ ਪ੍ਰੋਡਕਟ ਸਨ। ਇਸ ਦੀ ਐਗਜ਼ਾਮੀਨੇਸ਼ਨ ਦੇ ਦੌਰਾਨ ਕਈ ਔਜ਼ਾਰਾਂ ਦੀ ਵਰਤੋਂ ਕੀਤੀ ਗਈ ਅਤੇ ਇਸੇ ਦੌਰਾਨ ਇਹ ਸ਼ੱਕ ਹੋਇਆ। ਆਫੀਸਰਸ ਨੇ ਟ੍ਰੇਲਰ ਨੂੰ ਅਨਲੋਡ ਕੀਤਾ ਤੇ ਇਸੇ ਦੌਰਾਨ 64 ਅਜਿਹੇ ਪੈਕੇਟ ਮਿਲੇ ਜੋ ਇੱਟਾਂ ਜਿਹੀ ਸ਼ਕਲ ਵਿੱਚ ਪੈਕ ਕੀਤੇ ਹੋਏ ਸਨ। ਇਸ ਦੀ ਜਾਂਚ ਤੋਂ ਪਤਾ ਲੱਗਿਆ ਕਿ ਇਹ ਕੋਕੇਨ ਜਿਹਾ ਪਦਾਰਥ ਹੈ। ਇਸ ਦਾ ਕੁੱਲ ਭਾਰ 71.5 ਕਿਲੋਗ੍ਰਾਮ ਦੱਸਿਆ ਗਿਆ। ਇਸ ਦੀ ਕੀਮਤ ਦਾ ਅਨੁਮਾਨ $3.5 ਮਿਲੀਅਨ ਦੱਸਿਆ ਗਿਆ। RCMP ਦੇ ਫੈਡਰਲ ਸੀਰੀਅਸ ਐਂਡ ਆਰਗੇਨਾਈਜ਼ਡ ਕ੍ਰਾਈਮ ਯੂਨਿਟ ਦੇ ਚਾਲਕ ਅਤੇ ਡਰੱਗ ਨੂੰ ਹਿਰਾਸਤ ਵਿੱਚ ਲੈ ਲਿਆ। CBSA ਦੇ ਪੈਸੀਫਿਕ ਰੀਜਨ ਇੰਟੈਲੀਜੈਂਸ ਸੈਕਸ਼ਨ ਨੇ ਇਸ ਮਾਮਲੇ ਵਿੱਚ RCMP ਦੇ ਫੈਡਰਲ ਸੀਰੀਅਸ ਐਂਡ ਆਰਗੇਨਾਈਜ਼ਡ ਕ੍ਰਾਈਮ ਯੂਨਿਟ ਨਾਲ ਮਿਲ ਕੇ ਕੰਮ ਕੀਤਾ ਸੀ। ਅਮਰੀਕਾ ਵਿੱਚ ਗੈਰ ਗੋਰੇ ਜਾਰਜ ਫਲੋਇਡ ਦੀ ਮੌਤ ਦੇ ਮਾਮਲੇ ਵਿੱਚ ਸਾਬਕਾ ਪੁਲਿਸ ਅਧਿਕਾਰੀ ਡੈਰੇਕ ਚੌਵਿਨ ਵਿਰੁੱਧ ਮੁਕੱਦਮੇ ਦੀ ਸੁਣਵਾਈ ਵਿੱਚ ਇੱਕ ਫੋਰੈਂਸਿਕ ਪੈਥੋਲੋਜਿਸਟ ਨੇ ਕਿਹਾ ਕਿ ਦਿਲ ਸੰਬੰਧੀ ਦਿੱਕਤਾਂ ਕਾਰਨ ਫਲੋਇਡ ਦੀ ਮੌਤ ਹੋਈ ਹੈ। ਮੁਕੱਦਮਾ ਮਾਹਰ ਨੇ ਕਿਹਾ ਸੀ ਕਿ ਪੁਲਿਸ ਅਧਿਕਾਰੀ ਵੱਲੋਂ ਫਲੋਇਡ ਦੇ ਸਿਰ ਤੇ ਗੋਡਾ ਰੱਖਣ ਦੇ ਨਾਲ ਆਕਸੀਜਨ ਦੀ ਕਮੀ ਕਾਰਨ ਉਸ ਦੀ ਮੌਤ ਹੋਈ, ਜਦਕਿ ਫੋਰੈਂਸਿਕ ਪੈਥੋਲੋਜਿਸਟ ਨੇ ਕਿਹਾ ਕਿ ਫਲੋਇਡ ਦੀ ਦਿਲ ਸੰਬੰਧੀ ਦਿੱਕਤਾਂ ਕਾਰਨ ਅਚਾਨਕ ਸਾਹ ਲੈਣ ਵਿੱਚ ਰੁਕਾਵਟ ਆਉਣ ਨਾਲ ਮੌਤ ਹੋਈ ਹੈ। ਮੈਰੀਲੈਂਡ ਦੇ ਸਾਬਕਾ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੇਵਿਡ ਫੈਲਰ ਨੇ ਕਿਹਾ ਕਿ ਫਲੋਇਡ ਦੇ ਸਰੀਰ ਵਿੱਚ ਫੈਂਟਨਲ ਅਤੇ ਮੈਥਫੈਂਟਾਮਾਈਨ ਦੀ ਮੌਜੂਦਗੀ ਅਤੇ ਤੇਜ਼ੀ ਨਾਲ ਸਾਹ ਲੈਣ ਕਾਰਨ ਕਾਰਬਨ ਮੋਨੋਆਕਸਾਈਡ ਜਾਣ ਕਾਰਨ ਪਿਛਲੇ ਸਾਲ ਮਈ ਵਿੱਚ ਫਲੋਇਡ ਦੀ ਮੌਤ ਹੋਈ। ਬਚਾਅ ਪੱਖ ਦੀਆਂ ਦਲੀਲਾਂ ਦੇ ਦੌਰਾਨ ਫਲੋਇਡ ਨੇ ਕਿਹਾ ਕਿ ਇਸ ਸਾਰੇ ਕਾਰਨਾਂ ਕਾਰਨ ਫਲੋਇਡ ਦੀ ਮੌਤ ਹੋਈ ਸੀ। ਫਲੋਇਡ ਨੇ ਕਿਹਾ ਉਹ ਮੌਤ ਦੇ ਮਾਮਲੇ ਵਿੱਚ ਇਰਾਦਤਨ ਸ਼੍ਰੇਣੀ ਵਿੱਚ ਰੱਖਣ ਦੀ ਥਾਂ ਅਨਿਰਧਾਰਿਤ ਸ਼੍ਰੇਣੀ ਵਿੱਚ ਰੱਖਣ ਦੀ ਬੇਨਤੀ ਕਰਦੇ ਹਨ। All right, then. All right. I asked you the question about when the sudden death occurred. Where in this spectrum, then, it's okay if you don't know the specific time, but where in this continuum did the sudden death occur from the time he is on the ground saying he can't breathe to the point in time he's found not to have a pulse? Are you able to generally characterize where the sudden death took place? So what you're referring to as a sudden death
and I may well have misinterpreted, I'm referring to as a sudden cardiac arrest. There's a difference between death and cardiac arrest. Cardiac arrest is not absolutely irreversible and not synonymous with a person always passing away. So there's going to be a period of time between his cardiac arrest. For instance, in this particular case, the official pronouncement was done in the hospital. Frankly, he was dead long before that. But the moment of death is not something that you can easily document. So when we are in this space where there is a space between cardiac arrest and between the actual death, are you suggesting that though Mr. Floyd may have been in cardiac arrest, there was a time when he may have been revived because he wasn't dead yet? Immediate medical attention for a person who's gone into cardiac arrest may well reverse that process, yes. Do you feel that Mr. Floyd should have been given immediate emergency attention to try to reverse the cardiac arrest? As a physician, I would agree. Are you critical of the fact that he wasn't given immediate emergency care when he went into cardiac arrest? Yeah, as a physician, I would agree. ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਜੌਨਸਨ ਐਂਡ ਜੌਨਸਨ ਦੀ ਵੈਕਸੀਨ ਸ਼ਾਟ ਤੇ ਰੋਕ ਲਗਾਉਣਾ ਦਰਸਾਉਂਦਾ ਹੈ ਕਿ ਸਰਕਾਰ ਸੁਰੱਖਿਆ ਨੂੰ ਤਰਜੀਹ ਦੇ ਰਹੀ ਹੈ। ਬਾਈਡਨ ਨੇ ਕਿਹਾ ਕਿ J&J ਦੇ ਟੀਕੇ ਉੱਤੇ ਲਗਾਈ ਆਰਜੀ ਰੋਕ ਦੇ ਬਾਵਜੂਦ ਫਾਈਜ਼ਰ ਤੇ ਮੋਡਰਨਾ ਦੇ ਵੈਕਸੀਨ ਵੱਡੀ ਗਿਣਤੀ ਵਿੱਚ ਮੌਜੂਦ ਹਨ। ਇਹਨਾਂ ਦੀ ਵਰਤੋਂ ਬਿਨਾਂ ਕਿਸੇ ਸਵਾਲ ਤੋਂ ਅਮਰੀਕੀਆਂ ਲਈ ਕੀਤੀ ਜਾ ਸਕਦੀ ਹੈ। ਬਾਈਡਨ ਨੇ ਕਿਹਾ ਕਿ ਵੱਧ ਫਿਕਰ ਵਾਲੀ ਗੱਲ ਇਹ ਹੈ ਕਿ ਲੱਖਾਂ ਅਮਰੀਕੀ ਹਾਲੇ ਵੀ ਵੈਕਸੀਨ ਲਗਵਾਉਣ ਤੋਂ ਕਤਰਾ ਰਹੇ ਹਨ, ਜਦਕਿ ਮਹਾਮਾਰੀ ਤੋਂ ਉਭਰਨ ਲਈ ਟੀਕਾ ਲਗਵਾਉਣਾ ਬਹੁਤ ਜ਼ਰੂਰੀ ਹੈ। ਉਹਨਾਂ ਆਖਿਆ ਕਿ ਟੀਕੇ ਉੱਤੇ ਲਾਈ ਰੋਕ ਸਗੋਂ ਲੋਕਾਂ ਵਿੱਚ ਭਰੋਸਾ ਬਣਾਏਗੀ ਕਿ ਸਰਕਾਰ ਸੁਰੱਖਿਆ ਨੂੰ ਪਹਿਲ ਦੇ ਰਹੀ ਹੈ। ਬਾਈਡਨ ਨੇ ਮੀਡੀਆ ਨੂੰ ਦੱਸਿਆ ਕਿ ਫਾਈਜ਼ਰ ਤੇ ਮੋਡਰਨਾ ਕੋਲ 60 ਕਰੋੜ ਵੈਕਸੀਨ ਕਰੀਬ ਤਿਆਰ ਹੋਣ ਵਾਲੀਆਂ ਨੇ। ਜੌਨਸਨ ਐਂਡ ਜੌਨਸਨ ਦੇ ਟੀਕੇ ਵਿੱਚ ਸਾਹਮਣੇ ਆਈ ਖਾਮੀ ਵੀ ਕੁਝ ਦਿਨਾਂ ਦੇ ਵਿੱਚ ਦੂਰ ਕੀਤੇ ਜਾਣ ਦੀ ਆਸ ਬਣੀ ਹੋਈ ਹੈ। My message to the American people on the vaccine is, I told you all, I made sure we have 600 million doses of the not of either Johnson & Johnson and or AstraZeneca. So there's enough vaccine that is basically 100% unquestionable for every single solitary American.